अस्सलाम वालेकुम दोस्तों, मैं तुहाडा भरा मियां मुहम्मद अफजल बट्टू ते तुसीं वेखदे पए मेरा यूट्यूब चैनल डिजिटल किसान पाकिस्तान। अज मैं अपने किसान दोस्तों वास्ते लिया जनाब मैसी 385 ट्रैक्टर तुहाडे सामने दोस्तों। तो साडा जिला उकाड़ा तहसील दीपालपुर विच आलू की जिहड़ी पटाई है कच्ची पटाई वह शुरू हो चुकी है। तो मैं सोचा भी क्यों ना अपने दोस्तों नूं ट्रैक्टर की परफॉर्मेंस भी विखाइए। तो आलू जिहड़े हैगे ने इहदे बारे भी गल करांगे भी किस कंपनी के है, मतलब भी कि नसल है, मजीका ने सेंटे है कि है सफेद है वैसे नज़र पे आता है। तो ना ही दोनों ट्रैक्टर की परफॉर्मेंस विखावे तो रेट के बारे भी गल करांगे भी रेट कितना चलता पे है। तो आओ ट्रैक्टर नज़दीक है अपने उसकी तुम परफॉर्मेंस विखाइए फिर बाकी गल करने हैं। आओ जी दोस्तों 85 मॉडल आलू की पटाई तो पिटाई मतलब भी जोड़ा रेट है पिछले साल की नस्बत कहें कुछ कम है तो उस मद्दे मुकाबले खाद स्प्रे डीजल उस कीमत आसमान तक पहुँच सकती है। दोस्तों आलू है जी मजीका तो रेट के बारे कन्फर्म नहीं भी कितना की साहब बेचिया ने। हेलो अस्सलाम वालेकुम। वालेकुम सलाम जी, हाल चाल है? ठीक जनाब। ये मजीका आलू है? हाँ जी। कि बोरियां निकलदियां पईयां किले च? 70-75 निकलदी पई है। तो की रेट बेचे नु? ये 1700 नु बेचे। 1700 नु? रेट घट नहीं हैगा? रेट घट हो गया है लेकिन क्लोजिंग की वजह से पीछे भाग जाती है। अच्छा, ये खरबूज ही बेचा है? खरबूज है। अच्छा ठीक है। ये ट्रैक्टर ठीक चल रही है? ठीक चल रही है। इंजन मशीन पे ठीक चल रहा है? ठीक कर दे। अच्छा नहीं बिगड़ सकते हैं? ठीक हो गया। ये चलाओ हम देख लिया दोस्तों। अब देखो जी जबरदस्त जबरदस्त एंट्री जनाब, क्या बात है। दोस्तों 385 डिगर तो जनाब बड़ा वधिया चल रहा है। बंपर होने के बावजूद डीलर ट्रैक्टर की नस्बत ज़्यादा अगू चुकींदा है। अच्छा करो दोस्तों मट्टी भी हाली गिली है। 70-80 बोरियां निकलियां पईयां ने। रेट 1700 भी चलता पिया, 1800 फील्ड का। तो जो रेट चलता है पिया मंडी का वो तकरीबन 2000 से लाए थे 2200-2300 तक है आज का रेट। मतलब जिस दिन मैं वीडियो रिकॉर्ड करता पाया तो अज तरीक है 4 जनवरी, 4 जनवरी के बारे गल कर रहे हैं। 2300-2400 रुपया मंडी का रेट है। तो अज जनाब ये जो सौदा होया है ये 1700 में होया है। तो कल 3 जनवरी सी तो कल मैं एक वीडियो बनाई एक जगह पर उन्होंने सौदा 1800 में होया है। मुख्तलिफ आलुओं के रेट है ने, अगर अच्छी क्वालिटी का तो फिर अच्छा रेट, अगर आलू का साइज छोटा या दूसरा आलू कोई डैमेज है फिर रेट घट लगता है। बाकी तेरे सामने 85 दोस्तों 385 19,11,000 का ट्रैक्टर है जनाब। तो जो फिर आलू का सीजन आता है इस वास्ते आ जी स्टपनियाँ ने बिलारस दी लगामिया पैदा ने जिदी वजह ना फिर खेलों के छोटिया खेलों के चल के जनाब ना आलू की कटाई भी करता है तो खेलों भी कटता है।
अज तुसा इंटरव्यू ना दिता तो इन्हें मतलब कि खाद आम हो गई है। नहीं नहीं खाद लभ गई तुहानू मैनू शक पैंदा है वो कहना सस्ती हो गई तुहानू इंटरव्यू नहीं देना। ਤੁਸੀਂ ਮੈਨੂੰ ਦੱਸੋ ਦੂਸਰਾ ਪਾਣੀ ਕਣਕ ਨੂੰ ਲਗਾ ਲਿਆ? ਹਾਂ ਦੂਸਰਾ ਪਾਣੀ ਕੋਈ ਲੱਗ ਗਿਆ ਕੋਈ ਰਹਿੰਦਾ ਅਤੇ ਖਾਦ ਨਹੀਂ ਲੱਭਦੀ ਪਈ। ਉਹਦੀ ਮੁਸ਼ਕਲ ਆ ਤਾਂ ਹੈਗੀ ਆ ਕਿ ਪਾਣੀ ਐਵੇਂ ਲਾ ਰਿਹਾ। ਅੱਛਾ ਅਤੇ ਵੱਤਰ ਤਾਂ ਸੁੱਟਾਂਗੇ, ਵੱਤਰ ਤਾਂ ਸੁੱਟੋਗੇ। ਹਾਂ ਜਦੋਂ ਕੀ ਹਿਸਾਬ ਲੱਭ ਜਿਹੜੀ ਲਿਆਉਂਦੀ ਹੈ ਕੀ ਹਿਸਾਬ ਲਿਆਉਂਦੀ ਹੈ? ਤਕਰੀਬਨ 2400 2500 2600 2800 ਬਲੈਕ ਦੇ ਰਹੇ ਨੇ। ਅਤੇ ਗੌਰਮੈਂਟ ਦੇ ਰੇਟ ਤਾਂ ਕੋਈ ਨਹੀਂ? ਨਹੀਂ ਗੌਰਮੈਂਟ ਦੇ ਰੇਟ ਤਾਂ ਨਹੀਂ ਠੀਕ। ਅੱਛਾ ਗੌਰਮੈਂਟ ਦੇ ਰੇਟ ਤਾਂ ਨਹੀਂ ਮਿਲਦੀ ਜੀ, ਸਹੀ ਹੋ ਗਿਆ। ਇਹ ਆਲੂ ਜਿਹੜੇ ਹੈਗੇ ਨੇ ਇਹ ਅੰਦਾਜ਼ਨ ਕਿੰਨੀਆਂ ਕੁ ਬੋਰੀਆਂ ਨਿਕਲਦੀਆਂ ਪਈਆਂ ਨੇ? ਮਾਸ਼ਾਅੱਲਾ ਕੰਡੀਸ਼ਨ ਤਾਂ ਠੀਕ ਹੈ, 80 ਤੋਂ 85 ਬੋਰੀ ਦੀ ਐਵਰੇਜ ਹੈ, ਮੇਨ ਦਾ ਨਿਕਲ ਜਾਏਗੀ। ਅੱਛਾ ਹਾਂਜੀ। ਅੱਛਾ ਡਰਾਈਵਰ ਬਾਈ ਕਹਿ ਰਹੇ ਸਨ ਵੀ 70 ਤੋਂ 80 ਨਿਕਲਦੀ ਪਈ ਹੈ। ਹਾਂ ਕੋਸ਼ਿਸ਼ ਵੀ ਪੰਜ ਬਤਾ ਦਿੱਤੀ ਨਾ ਜਦੋਂ ਨਾ ਅਸਰ ਬੱਤਰ ਹੈਗਾ ਆਲੂ ਵਿੱਚ। ਅੱਛਾ ਮਿੱਟੀ ਵਗੈਰਾ ਆਖਰ ਰਹਿੰਦਾ ਵੀ ਕੋਈ ਵਜ਼ਨ ਹੁੰਦਾ 4 ਤੋਂ 5 ਕਿਲੋ ਬੋਰੀ ਵਿੱਚ ਆ ਜਾਂਦਾ। ਨਹੀਂ ਸਫਾਈ ਨਹੀਂ ਹੁੰਦੀ ਪਈ? ਸਫਾਈ ਅਕਸਰ ਮੋੜ ਗਿੱਲਾ ਹੈ ਨਾ ਆਲੂ। ਅੱਛਾ ਉਹਦੀ ਵਜ੍ਹਾ ਸਹੀ ਹੋ ਗਿਆ। ਤੇ ਮੰਡੀ ਦਾ ਰੇਟ ਤਾਂ ਕਾਫੀ ਚੜਿਆ ਹੋਇਆ ਹੈ ਇਤਰੇ ਵਿੱਚ? 2400 ਮੰਡੀ ਵੀ ਬਹੁਤ ਮੰਦਾ ਹੈ, ਤਕਰੀਬਨ 2200 2300 ਅਗਰ ਬਾਹਰੋਂ ਖਰੀਦਣ 1700 1800 ਫਿਰ 2 250 ਰੁਪਏ ਬੋਰੀ ਦਾ ਖਰਚਾ ਵੀ ਆ ਜਾਂਦਾ। ਖਰਚਾ ਆ ਜਾਂਦਾ। ਅੱਛਾ ਜਿਹੜੀ ਲੇਬਰ ਕੰਮ ਕਰਦੀ ਪਈ ਹੈ ਜਿਹੜੇ ਭਰਦੇ ਪਏ ਕਿੰਨੇ ਪੈਸੇ ਲੈਂਦੇ? 4 ਤੋਂ 5 ਹਜ਼ਾਰ ਲੈ ਰਹੇ। 4 ਤੋਂ 5 ਹਜ਼ਾਰ? ਹਾਂਜੀ। ਅਤੇ ਆ ਜਿਹੜੀ ਲੇਬਰ ਲੋਡ ਕਰਦੀ ਹੈ ਉਹ ਕੀ ਹਿਸਾਬ ਲੈਂਦੇ ਨੇ? ਉਹਨਾਂ ਦਾ 35-40 ਰੁਪਏ ਬੋਰੀ ਦਾ ਹੈ ਪੱਲੇਦਾਰਾਂ ਦਾ। ਬੋਰੀ ਦਾ 35-40 ਰੁਪਏ? 35 ਤੋਂ 40 ਰੁਪਏ ਉਹਨਾਂ ਭਰ ਕੇ ਸੀ ਕੇ ਅਤੇ ਲੋਡ ਕਰਨੀ? ਲੋਡ ਕਰਨੀ। ਅਤੇ ਤੋੜੇ ਦੇ ਥੋੜ੍ਹੇ ਨਹੀਂ ਲੈਂਦੇ? ਤੋੜੇ ਦੇ ਕਹਿੰਦੇ ਨੇ 4 ਰੁਪਏ ਲੈਂਦੇ? ਨਹੀਂ ਨਹੀਂ ਤੋੜੇ ਦੇ ਨਹੀਂ। ਹਾਂਜੀ ਕਣਕ ਅੱਛਾ ਕਣਕ ਦੇ ਤੋੜੇ ਦੇ ਬਾਰੇ ਗੱਲ ਕਰ। ਚਲੋ ਸਹੀ ਹੋ ਗਿਆ। ਅਤੇ ਕੀ ਹੁਣ ਕਹੋਗੇ ਹਕੂਮਤ ਨੂੰ? ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਹਰ ਚੀਜ਼ ਹੁਣ ਇਹ ਦੇਖੋ ਕਿ ਅੱਗੇ 3-4 ਬੋਰੀਆਂ 5 ਬੋਰੀਆਂ ਅਸੀਂ ਯੂਰੀਆ ਲਾਉਣੇ ਆ, ਐਲ ਕਿ 3 ਜਾਂ 2 ਬੋਰੀਆਂ ਲਾਉਂਦੇ ਪਏ। ਇੰਨੀ ਮੁਸ਼ਕਲ ਆ ਤਾਂ ਹੈਗੀ ਹੈ ਕਿ ਅੱਗੇ ਆਮ ਯੂਰੀਆ ਲੱਭ ਜਾਂਦੀ ਸੀ, ਹੁਣ ਯੂਰੀਆ ਨਹੀਂ ਲੱਭ ਰਹੀ। ਉਹਦੀ ਵਜ੍ਹਾ ਤੋਂ ਅਸੀਂ 70 ਦਿਨ ਦੇ 80 ਦਿਨ ਦੇ ਜਿਹੜੇ ਵੀ ਆਲੂ ਹਨ ਅਸੀਂ ਪੱਟਣੇ ਸ਼ੁਰੂ ਕਰ ਦਿੱਤੇ ਨੇ। ਕਿਸਾਨ ਬਹੁਤ ਔਖੇ ਹਨ ਕਿ ਨਾ ਕੋਈ ਚੀਜ਼ ਵਗੈਰਾ ਲੱਭ ਰਹੇ, ਬਿੱਲ ਲੈਣ ਯੂਨਿਟ 10 ਹੁੰਦੇ ਨੇ ਸੜੇ ਵੇ, ਉਹਦਾ ਬਿੱਲ ਆ ਜਾਂਦਾ 10,000 ਬਿੱਲ ਆ ਜਾਂਦਾ, ਪ੍ਰੋਬਲਮ ਜ਼ਿਆਦਾ ਬਣ ਗਈ। ਅੱਛਾ ਅੱਛਾ। ਉਹਦੇ 'ਚ ਕਹਿੰਦੇ ਨੇ ਫਿਊਲ ਐਡਜਸਟਮੈਂਟ ਹੁੰਦੀ, ਤੇਲ ਦੇ ਪੈਸੇ ਲਗਾਉਂਦੇ ਪਏ ਨੇ? ਹਲੇ ਤੱਕ ਤਾਂ ਕੋਈ ਵੇਖੀ ਜਾਓ ਪਤਾ ਲੱਗ ਜਾਂਦਾ ਹੁਣ ਅਗਰ ਕੀ ਬਣਾ ਹਾਲਾਤ ਬਣਦੇ ਆ। ਅਤੇ ਦੋਸਤੋ ਸਾਡੇ ਨਾਲ ਜਨਾਬ ਸਾਡੇ ਇਲਾਕੇ ਦੇ ਨੰਬਰਦਾਰ ਸਾਹਿਬ ਹੈਗੇ ਨੇ, ਅਤੇ ਉਹਨਾਂ ਨਾਲ ਵੀ ਗੱਲ ਕਰਨੇ ਤਾਂ ਪੁੱਛਣੇ ਵੀ ਖਾਦ ਦੇ ਬਾਰੇ ਖਾਸ ਕਰਕੇ, ਅਤੇ ਉਹਨਾਂ ਦਾ ਕੀ ਮੌਕਫ ਹੈ? ਅਸਲਾਮ ਨੂੰ ਭਾਈ ਜਾਨ, ਵਾਲੇਕੁਮ ਸਲਾਮ, ਕੀ ਹਾਲ ਚਾਲ? ਮਾਸ਼ਾਅੱਲਾ ਤੁਸੀਂ ਜੀ ਵਿਜ਼ਿਟ ਕੀਤਾ ਆਪਣੇ ਇਲਾਕੇ ਦਾ ਅਤੇ ਨਾਲ ਹੀ ਫੀਲਡ 'ਚ ਆਇਓ, ਅਤੇ ਗੱਲ ਹੋ ਰਹੀ ਸੀ ਕਿਸਾਨ ਭਾਈਆਂ ਨਾਲ ਖਾਦ ਦੇ ਬਾਰੇ। ਤੁਸੀਂ ਦੱਸੋ ਵੀ ਖਾਦ ਲੱਭਦੀ ਪਈ ਹੈ, ਨਹੀਂ ਲੱਭਦੀ ਪਈ, ਕਿਸ ਤਰੀਕੇ ਨਾਲ ਮਿਲਦੀ ਪਈ ਹੈ, ਕਿੰਨੇ ਔਖਿਆਈ ਹੈ? ਬਿਲਕੁਲ ਭਾਈ ਜਾਨ, ਖਾਦ ਦੀ ਬੜੀ ਜਿਹੜੀ ਨਾ ਪ੍ਰੋਬਲਮ ਹੈ। ਅੱਛਾ। ਖਾਦ ਦਾ ਮਸਲਾ ਬੜਾ ਹਾਈਲਾਈਟ ਹੈ, ਖਾਦ ਮਿਲ ਨਹੀਂ ਰਹੀ, ਕਿਸਾਨ ਬੜਾ ਪਰੇਸ਼ਾਨ ਹੈ ਇਹਦੀ ਵਜ੍ਹਾ ਨਾਲ, ਕਿਉਂਕਿ ਉਸ ਤੋਂ ਵੀ ਘਾਟ ਆਵੇਗੀ, ਅਤੇ ਕਿਉਂਕਿ ਕਿਸਾਨਾਂ ਨੂੰ ਖਾਦ ਮਿਲਣੀ ਨਹੀਂ, ਉਹਨਾਂ ਗੰਦਮ ਨੂੰ ਪਾਉਣੀ ਨਹੀਂ, ਅਤੇ ਗੰਦਮ ਨੇ ਜਿੱਥੇ 50 ਮਣ ਜੜਨਾ ਉੱਥੇ ਉਹਨੇ 30 ਮਣ ਜੜਨਾ। ਇਹ ਵੈਸੇ ਵੀ ਜ਼ਰਾਇਤ ਦਾ ਮੁਆਇਸ਼ਤ ਦਾ ਵੀ ਨੁਕਸਾਨ ਹੈ, ਇਸ ਵਾਸਤੇ ਖਾਦ ਦਾ ਮਿਲਣਾ ਤਾਂ ਬੜੀ ਜ਼ਰੂਰੀ ਚੀਜ਼ ਹੈ, ਖਾਦ ਤੋਂ ਬਗੈਰ ਤਾਂ ਫਸਲ ਹੁੰਦੀ ਹੀ ਨਹੀਂ। ਅਤੇ ਸਾਰਾ ਸਾਡੀ ਤਾਂ ਹਕੂਮਤ ਅੱਗੇ ਇਮਰਾਨ ਖਾਨ ਵਾਸਤੇ ਉਹਨਾਂ ਅੱਗੇ ਰਿਕੁਐਸਟ ਹੀ ਹੈ ਵੀ ਇਹਦੇ 'ਤੇ ਥੋੜ੍ਹੀ ਜਿਹੀ ਸਖਤੀ ਕਰਨ, ਅਤੇ ਥੋੜ੍ਹਾ ਜਿਹਾ DCO ਨੂੰ AC ਨੂੰ ਥੋੜ੍ਹਾ ਜਿਹਾ ਛਿੱਕਣ, ਇਹ ਖਾਦ ਮਿਲੇਗੀ। ਅਤੇ ਉਹਨਾਂ DCO AC ਗਰੀਬ ਬੈਠੇ ਹਨ, ਉਹਨਾਂ ਨੂੰ ਪਰਵਾਹ ਹੀ ਨਹੀਂ, ਫਿਰ ਖਾਦ ਕਿਵੇਂ ਕਹਿ ਲੈ ਦੇਣੀ? ਅੱਛਾ ਨੰਬਰਦਾਰ ਸਾਹਿਬ ਤੁਸੀਂ ਗੱਲ ਕਰ ਰਹੇ ਹੋ, ਮੈਂ ਕਾਫੀ ਦੋਸਤਾਂ ਦਾ ਇੰਟਰਵਿਊ ਕੀਤਾ ਹੈ, ਉਹ ਕਹਿੰਦੇ ਨੇ 2500-2600 ਨੂੰ ਪਹੁੰਚ ਮਿਲ ਜਾਂਦੀ ਹੈ, ਇਹ ਗੱਲ ਕਿੰਨੀ ਕੁ ਦਰੁਸਤ ਹੈ? ਇਹ ਜੀ ਬਿਲਕੁਲ ਕਰੀਅਰ ਠੀਕ ਹੈ, 2500-2600 ਨੂੰ ਖਾਦ ਉੱਥੋਂ ਲੈ ਅਤੇ ਬਲੈਕ ਜਿਹੜੀ ਵਿਕਦੀ ਪਈ ਹੈ ਨਾ ਜੀ, ਉਹ 2500-2600 ਨੂੰ ਤੁਹਾਡੇ ਗਰੀ ਤੁਹਾਨੂੰ ਪਹੁੰਚਾ ਦੇਣਾ, ਇਹਦੇ ਕੋਈ ਸ਼ੱਕ। ਮਤਲਬ ਵੀ ਆਮ ਜ਼ਮੀਨਦਾਰ ਨੂੰ ਪਤਾ ਚੱਲ ਗਿਆ ਵੀ ਫਲਾਣੀ ਜਗ੍ਹਾ ਤੋਂ ਸਾਨੂੰ ਲੱਭ ਸਕਦੀ ਹੈ, ਲੱਭ ਸਕਦੀ। ਇਹ ਜਿਹੜੇ AC ਹੈਗੇ ਨੇ ਜਾਂ ਮਤਲਬ ਹਕੂਮਤੀ ਮਸ਼ੀਨਰੀ ਹੈ, ਉਹਨਾਂ ਨੂੰ ਕਿਉਂ ਨਹੀਂ ਪਤਾ ਹੈਗਾ? ਉਹਨਾਂ ਨੂੰ ਵੀ ਪਤਾ ਹੈ, ਬਸ ਸੁੱਤੇ ਪੈਣ ਸਾਰ ਬਸ ਪੂਰਾ ਰਹਿਣਾ ਨਾ, ਉਵੇਂ ਨਹੀਂ ਹੈਗਾ। ਅੱਛਾ ਜਦੋਂ ਆਪਣੀ ਕਣਕ ਉਤਰਦੀ ਹੈ ਉਦੋਂ ਬੜੇ ਐਕਟਿਵ ਹੋ ਜਾਂਦੇ? ਲਓ ਜੁਲੇ ਕਣਕ ਵਾਰੀਆਂ ਜ਼ਿਮੀਦਾਰ ਕੋਲ ਕਣਕ ਰੱਖੇ ਨਾ ਬਈ, ਸਾਰੀ ਜਮ੍ਹਾਂ ਕਰਾਓ ਸੈਂਟਰ 'ਤੇ, ਉਲੇ ਜਨਾਬ ਸਾਡੇ 'ਤੇ ਹੁੰਦੇ ਨੇ ਛੋਟੇ ਲੈ ਦੇ, ਹੁਣ ਖਾਦ ਦੀ ਸਾਨੂੰ ਲੋੜ ਹੈ, ਹੁਣ ਸੁੱਤੇ ਪੈਣ, ਹੁਣ ਇਹਨਾਂ ਨੂੰ ਜਨਾਬ ਕੋਈ ਫਿਕਰ ਨਹੀਂ ਜ਼ਿਮੀਦਾਰ ਨਾਲ ਕੀ ਹੋ ਰਿਹਾ ਹੈ, ਕਿਸਾਨ ਵਿਚਾਰਾ ਕਿਵੇਂ ਖਾਦ ਮੁਹੱਈਆ ਕਰ ਰਿਹਾ, ਇੱਕ ਮਹਿੰਗਾਈ ਇੰਨੀ ਅਰੂਜ 'ਤੇ ਹੈ, ਬੜੀ ਪਰੇਸ਼ਾਨੀ ਹੈ ਭਾਈ ਮੁਹੰਮਦ ਅਫਜ਼ਲ, ਬਸ ਮੁੜ ਸਿਰ ਦਿੱਤੀ ਖੜਿਆ ਵੀ ਅਗਲੇ ਮਹੀਨੇ
महंगाई जी है घटेगी अगले महीने की उम्मीद है जी। यार मैनू ये तुसी दसो, मैं काफ़ी दोस्तों जिन्होंने खास करके बिजली दी मोटर लगाइया ने वो कहंदे ने बिल साडा 2000 रुपए ते नाल 8000 रुपया सानू फ्यूल एडजस्टमेंट कोई ते उहदा लगा पिया डीजल दा भी कोई फ्यूल एडजस्टमेंट हुंदी है ये करदी है महकमा बिजली ते मतलब भी 2000 बिल सानू 12000 होया पिया है 2000 दी बजाय। ये भाईजान ये कोई मेरी तो मोटर है नहीं, ये मोटर वाला बंदा इस दा जवाब दे सकदा है, मैनू इहदे बारे नहीं लगदा। ਅਤੇ ਬਾਕੀ ਜਿਹੜੀ ਖਾਦ ਹੈ ਇਹ ਤਾਂ ਮੈਂ ਫਿਰ ਮੇਰਾ ਖਿਆਲ ਵੀ ਆਪਣੀ ਫਸਲਾਂ ਜਿੱਥੇ 50 ਮਣ ਨਿਕਲਦੀ ਉੱਥੇ ਜੀ 30 ਮਣ ਪੱਕੀ ਨਿਕਲਦੀ ਐਤਕੀ ਗੰਦਮ ਦੀ ਬੜੀ ਜਨਾਬ ਕਿੱਲਤ ਹੋਵੇਗੀ, ਆਟਾ 4000 ਨੂੰ ਮਣ ਹੋਵੇਗਾ। ਹਾਂ ਇਹ ਤਾਂ ਕੰਮ ਬੜਾ ਮਾੜਾ ਹੋਇਆ ਜੀ, ਇਹ ਗਰੀਬ ਆਵਾਮ ਤਾਂ ਮਰ ਗਈ ਜਨਾਬ, ਉਹਨਾਂ ਦਾ ਤਾਂ ਹਾਲ ਜਿਹੜਾ ਨਾ ਮੰਦਾ ਹੈ, ਅਤੇ ਜਿਹੜੇ ਜ਼ਿਮੀਂਦਾਰ ਹੈ ਜਿਹਨਾਂ ਨੂੰ ਠੇਕਾ 1.5 ਲੱਖ ਆ ਰਿਹਾ ਹੈ ਉਹਨਾਂ ਦਾ ਸਰਕਟ ਠੇਕੇ ਨਾਲ ਵੀ ਚੱਲ ਜਾ ਸੀ ਤਾਂ ਮਰ ਠੇਕੇਦਾਰ ਵੀ ਗਿਆ ਅਤੇ ਗਰੀਬ ਮਜ਼ਦੂਰ ਵੀ ਮਰ ਗਿਆ। ਅਸਲ ਮਹਿੰਗਾਈ ਤਾਂ ਇਹਨਾਂ ਲੋਕਾਂ ਨੇ ਜਿਹੜੇ ਆਲੂ ਚੁੱਗ ਰਹੇ ਨੇ, ਜਿਹੜੇ ਮਿਹਨਤ ਕਰਦੇ ਪਏ, ਜਿਹਨਾਂ ਨੂੰ ਗਿਓ ਲੈਣਾ ਵੀ ਬੜਾ ਮਹਿੰਗਾ। ਇਹ ਮੈਂ ਕੱਲ੍ਹ ਪੁੱਛਿਆ ਵੀ ਮਤਲਬ ਵੀ ਇੱਕ ਠੇਕੇਦਾਰ ਦੇ ਥੱਲੇ ਨਾ 40 ਬੰਦਾ ਕੰਮ ਕਰਦਾ ਤਾਂ ਦਿਨ ਵਿੱਚ 2 ਜਾਂ 3 ਕਿੱਲੇ ਪੁੱਟਦੇ ਨੇ ਅਤੇ ਟੋਟਲ ਉਹਨਾਂ ਦੇ ਮਤਲਬ ਵੀ 10-15 ਹਜ਼ਾਰ ਬਣਦਾ ਹੈ ਤਾਂ ਸ਼ਾਮ ਨੂੰ 300-300 ਰੁਪਇਆ ਉਹਨਾਂ ਦਿਹਾੜੀ ਪੈਂਦੀ ਦਿਹਾੜੀ ਪੈ, ਗਿਓ ਵੀ ਕਿਲੋ ਨਹੀਂ ਲੈ ਸਕਦੇ, ਠੀਕ ਨਹੀਂ ਲੈ ਸਕਦੇ, ਇਹ ਬੜੀ ਜ਼ਿਆਦਤੀ ਹੈ ਜੀ ਬੜਾ। ਪਰ ਅੱਲਾ ਮਿਹਰਬਾਨੀ ਕਰ, ਸੋਚਣਾ ਚਾਹੀਦਾ, ਸੋਚਣਾ ਚਾਹੀਦਾ, ਹਕੂਮਤ ਨੂੰ ਸੋਚਣਾ ਚਾਹੀਦਾ, ਇਮਰਾਨ ਖਾਨ ਨੂੰ ਸੋਚਣਾ ਚਾਹੀਦਾ ਵੀ ਜਿਹਨੇ ਇੰਨੇ ਵੱਡੇ ਦਾਅਵੇ ਤੇ ਵੱਡੇ ਵੱਡੇ ਐਲਾਨ ਕੀਤੇ ਵੀ ਮੈਂ ਆ ਗਿਆ ਤਾਂ ਅਸੀਂ ਕਰ ਦੇਸਾਂ, ਹੁਣ ਕੁਝ ਤਾਂ ਵਿਖਾਵੇ ਅਸੀਂ ਇਹ ਨਹੀਂ ਆਉਂਦੇ ਵੀ ਠੀਕ ਹੈ ਬੰਦਾ ਇਮਾਨਦਾਰ ਹੈ, ਇਹ ਸਾਨੂੰ ਪਤਾ ਹੈ ਵੀ ਇਮਰਾਨ ਖਾਨ ਬਾਦਸ਼ਾਹ ਇਮਾਨਦਾਰ ਹੈ, ਲੇਕਿਨ ਉਹਦੀ ਇਮਾਨਦਾਰੀ ਨੂੰ ਅਸੀਂ ਕੀ ਕਰੀਏ ਵੀ ਅਸੀਂ ਜਨਾਬ ਪਰੇਸ਼ਾਨ ਹੈ ਵੀ ਮਹਿੰਗਾਈ ਤੋਂ। ਅੱਛਾ ਮੈਨੂੰ ਇੱਕ ਹੋਰ ਦੱਸੋ, ਖਬਰਾਂ ਤਾਂ ਤੁਸੀਂ ਵੀ ਸੁਣਦੇ ਹੋ, ਇਹ ਜਿੰਨੇ ਵੀ MNMP ਹੈਗੇ ਨੇ ਇਹਨਾਂ ਦਾ ਤਲਕ ਜ਼ਿਆਦਾ ਦਾ ਕਿੱਥੋਂ ਹੈ, ਪਿੰਡਾਂ ਨਾਲ ਹੈ ਜਾਂ ਸ਼ਹਿਰਾਂ ਨਾਲ ਹੈ? ਪਿੰਡਾਂ ਨਾਲ ਹੈ, ਸਾਰੇ ਪਿੰਡ ਦੇ। ਉੱਥੇ ਜਾ ਕੇ ਚੁੱਪ ਕਿਉਂ ਹੈਗੇ ਨੇ, ਆਪਣੇ ਬਾਰੇ ਖਾਦ ਦੇ ਬਾਰੇ ਖਾਸ ਕਰਕੇ ਕਿਉਂ ਨਹੀਂ ਆਪਣਾ ਮੌਕਫ ਪੇਸ਼ ਕਰਦੇ? ਇਹ ਤਾਂ ਭਾਈਜਾਨ ਹੁਣ ਗੱਲ ਹੈ ਜੇ ਅਗਰ ਆਪਣਾ ਹੋਵੇ ਨਾ ਆਪਣੇ ਵਿੱਚ ਇਨਸਾਨੀਅਤ ਤਾਂ ਜੀ ਲੈ ਆਪਣੇ ਕੋਲ ਵੋਟ ਮੰਗਣ ਆਵਣ ਉਲੇ ਨਾਂ ਦੇ ਨਾਲ, ਆਪਾਂ ਇਹ ਜਵਾਬ ਵੀ ਸਾਡਾ ਹੱਕ ਤੁਸੀਂ ਕਿਉਂ ਨਹੀਂ ਮੰਗਿਆ ਉੱਥੇ? ਹਾਂ ਉਹ ਤਾਂ ਬੋਲਦੇ ਨਹੀਂ, ਸਾਡੇ ਹੱਕ ਦੇ ਬਾਰੇ ਤੁਸੀਂ ਕਿਉਂ ਨਹੀਂ ਬੋਲੇ ਨੇ? ਉੱਥੇ ਚਾਹੀਦਾ ਉਲੇ ਇਹਨਾਂ ਨੂੰ ਜਵਾਬ ਮਿਲੇ। ਵੇਖੋ ਨਾ ਜੀ, ਜਿਹੜਾ ਹੱਕਦਾਰ ਹੋਵੇ, ਜਿਹੜਾ ਸਹੀ ਬੰਦਾ ਹੋਵੇ ਉਹਨੂੰ ਵੋਟ ਦਿਓ ਬਸ। ਸਹੀ ਬਾਤ, ਬਹੁਤ ਮਿਹਰਬਾਨੀ ਅਮਨਵਾਸ ਭਾਈ, ਬਹੁਤ ਮਿਹਰਬਾਨੀ, ਤੁਸੀਂ ਬਹੁਤ ਵਧੀਆ ਗੱਲਾਂ ਕੀਤੀਆਂ ਤਾਂ ਉਮੀਦ ਹੈ ਵੀ ਇਹ ਗੱਲਾਂ ਆਪਣੇ MNMP ਵੀ ਸੁਣਨਗੇ ਤੇ ਜਦੋਂ ਇਲੈਕਸ਼ਨ ਫਿਰ ਆਵੇਗਾ ਇਹ ਮੌਕਫ ਤੁਸੀਂ ਵੀ ਲਾਜ਼ਮੀ ਉਠਾ ਗਿਆ ਤੇ ਮੈਂ ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ ਸਵਾਲ ਕਰਨ ਦਾ ਵੀ ਮਿਹਰਬਾਨੀ ਕਰੋ ਜਨਾਬ, ਸਾਡੀਆਂ ਜਿਹੜੀਆਂ ਗੱਲਾਂ ਨੇ ਉੱਥੇ ਵੀ ਪਹੁੰਚਾਈਆਂ ਕਰੋ, ਨੇਰੇ ਵੋਟਾਂ ਤੱਕ ਨਾ ਜੱਫੇ ਪਾਇਆ ਕਰੋ। ਬਿਲਕੁਲ ਜੀ, ਬਹੁਤ। ਅਤੇ ਦੋਸਤੋ ਅਮਨ ਬਾਈ ਕਹਿੰਦੇ ਪਏ ਸਨ ਵੀ ਮੈਂ ਮੋਟਰ ਨਹੀਂ ਲਗਵਾਈ ਹੋਈ ਅਤੇ ਸਾਡਾ ਦੂਸਰਾ ਕਿਸਾਨ ਬਾਈ ਉਹਨੇ ਮੋਟਰ ਲਗਵਾਈ ਹੋਈ ਹੈ ਅਤੇ ਬਿੱਲ ਵਿਖਾਓ ਜੀ ਕਿੱਥੇ ਹੈ? ਆਹ ਬਿੱਲ ਹੈਗਾ 9 ਯੂਨਿਟ। ਅੱਛਾ ਇੱਕ ਮਿੰਟ ਜੀ, 9 ਯੂਨਿਟ ਕਿਹੜੀ ਜਗ੍ਹਾ 'ਤੇ ਖੜੇ ਨੇ? ਖੜੇ। ਅੱਛਾ ਇਹ ਦੋਸਤੋ ਚਾਰਜ ਸ਼ੁਦਾ ਅਦੀਲ ਅਫਜ਼ਲ ਕਾਰਬੀਨ ਕਵਰ। ਅੱਛਾ ਜੀ, 9 ਯੂਨਿਟ ਬਿੱਲ ਕਿੰਨਾ ਹੈ? 15000। ਬਿੱਲ ਵਿਖਾਓ ਵੀ ਅੱਗੇ ਕਰ, ਬਿੱਲ ਵੀ ਮੁਕੰਮਲ ਵਿਖਾਓ। ਆ ਵੇਖ 15036 ਰੁਪਏ। ਲੈ ਵੀ ਦੋਸਤੋ ਬੰਦਾ ਕਰਲਾਉਂਦਾ ਠੀਕ ਹੀ ਪਿਆ ਵੀ 9 ਯੂਨਿਟ ਹੈਗੇ ਨੇ ਤੇ 15036 ਰੁਪਇਆ ਬਿੱਲ ਆ ਗਿਆ ਜੇ ਤੇ ਇਹ ਹੁਣ ਕਿਹੜੇ ਪਾਸੇ ਜਾਵੇ ਵਿਚਾਰਾ, ਤੇ ਅਫਸੋਸ ਹੀ ਕੀਤਾ ਜਾ ਸਕਦਾ ਇਸ ਹਕੂਮਤ ਦੀ ਨਾ ਲੈਕੀ ਤੇ ਇਹਨਾਂ ਦੇ ਵਜ਼ੀਰਾਂ ਮਸ਼ੀਰਾਂ ਤੇ ਜਿਹੜੇ ਕੁਛ ਨਹੀਂ ਕਰਦੇ ਪਏ ਤੇ ਉਹਨਾਂ ਕੋਲ ਇਹ ਬਿਜਲੀ ਦਾ ਮਸਲਾ ਹੀ ਹੱਲ ਨਹੀਂ ਹੁੰਦਾ ਪਿਆ। ਦੋਸਤੋ ਮਾਸ਼ਾਅੱਲਾ ਬਹੁਤ ਹੀ ਵਧੀਆ ਤੇ ਸੋਹਣੇ ਆਲੂ ਨਿਕਲੇ ਪਏ ਨੇ ਜਨਾਬ, ਬਹੁਤ ਹੀ ਸੋਹਣੇ। ਕਿਸੇ ਕਿਸਮ ਦਾ ਕੋਈ ਦਿਮਾਗ ਨਹੀਂ ਹੈਗਾ ਦੋਸਤੋ, ਬਹੁਤ ਹੀ ਜ਼ਬਰਦਸਤ ਪਰਫਾਰਮੈਂਸ। ਅਤੇ ਪਰਫਾਰਮੈਂਸ 200 ਚੈੱਕ ਕਰ ਲਈਏ,
तो किसान भाई नाल गलबात भी हो गई है तो हम अपने ब्राउंड लेना जायज़ तो भरा मियाँ मोहम्मद अफसल बट्टू अल्लाह हाफिज़ पाकिस्तान जिंदाबाद।